मैं पूरी बांह कड के गल कहनी हाँ भी एक रुपया कदे किसी बीडीओ तो बीडीओ साहब भी इतने खड़े होने कदे किसी सरपंच तो कदे किसी सैकटरी तो नहीं ले परमात्मा जानदा सी जानदे जा जिहड़े मेरे सरपंच वीर खड़े ने जिहड़ा भी सरपंच अज असी चुनिया मैं सारे नूं एक गल कही है भी एक रुपया मैं कदे लैना नहीं पिंडां दीआं जिहड़ीआं ग्रांटां आउंदीआं पिंडां ते लाओ पिंडां दी नहार बदलो पिंडां दा रूप बदलो पंजाब पिंडां नाल है ते जे एमएलए जदों पिंडां चों करप्शन करनी वार्डां दे विचों शहरां चों करप्शन करनी बंद कर देणगे दुनिया दी ऐसी कोई ताकत नहीं जिहड़ी पिंडां नूं पंजाब नूं स्वर्ग बणन तों रोक सके सो साडी जिम्मेवारी साडा धर्म है इमानदारी नाल कम करना उहदे ते लगे होए आ आ सारे सरपंच जाणदे ने खिजराबाद दे साडे खड़े ने गुरिंदर सिंह जिन्हें भी सरपंच इत्थे पहुंचे हुए ने यह जानते हैं कि मेरे काम करने का तरीका की है सो जिहड़ी करप्शन फ्री भी काम किया मैं सारे दियां सारे अगे एम एल ए हुंदा सी वीर अगे नंदवीर एम एल ए हुंदा सी उन्हें सरिया कित्थों चकना वह दुकान भी फाइनल करनी भी इत्थों चकना आ ठेकेदार नाल मैं अपना जिहड़ा हिस्सा पाउणा कित्थों किहड़ी चीज़ चकनी है ये काम मेरे एम एल ए रहिंदे आ हलका खरड़ दे विच नहीं हो रहे ना इहो जे करिए एक एक भावना नाल आए हैं कि पिंडां दी नहार बदले सेवा भावना नाल आए हैं उहदे लई लगे हुए हैं मैं सारे सरपंचां नूं समुचे खरड वासियां नूं वधाई दिंदी हां कि 41 पिंडां च सर्वसंमतियां दे नाल सरपंच चुने गए ने बहुत मेरा हलका वधाई दा पात्र है जी पिंडां दे विच मैं एक बेनती कीती सी जा के कि जिहड़े सरपंच ने उह सर्वसंमती नाल चुने जिन्ने इत्थे सरपंच कुछ ऐसे भी होणगे जिहड़े रिपीट होए ने जिहड़े पिंडां विच चंगा काम करदे ने असी हुण मैनूं कई पुछ रहे कि जी सर्वसंमती इहदीआं किवें होईआं भी तुहाडे तां कोई कागज नहीं रद्द होए कोई रौला नहीं भी इहदीआं सर्वसंमतीआं पहली बार होईआं ने फिर किवें होईआं ने इहदा इक कारण इह है कि असी कदे अपने हलके च तुसीं सारे जाणदे हो मेरे बजुर्ग बैठे ने मेरे वीर बैठे ने तुसीं लंबे समें तों सियासत देखी है कि कदे मैं कोई विदकरा कीता कदे पिंडां नूं ग्रांटां देण लगे मैं ये देखिया कि इत्थे किहड़ा सरपंच आ हां एक चीज जरूर देखदे आ कि सरपंच काम करन वाला है ते ग्रांटां दे के सारिआं नूं मौका दित्ता है कदे कोई भी तुहाडे च जिन्ने लोग बैठे ने एस डी एम साहब बैठे ने बी डी ओ साहब ने एक भी बंदा मैनूं दस दवे कदे मैं एक भी ठैकी मंगी है कदे किसे ठेकेदार नाल हिस्से पाए ने कदे कहा कि बजलिया मकान तों चक रहे हो कदे कहा कि आ फलानी थां तों तुसीं सरिया चक के लिआउणा ये काम जदों बंद हो जाए फिर लोग अपने आप विश्वास करते हैं ये गल मैं बांह कट के कहनी है कि ना 2.5 सालों च 96 किसी पिंड तों मंगी है ना जिंदगी दे विच कदे मंगा ते जदों तुहानूं एम एल ए तुहाडी इहो जिही है ते फिर मैं पिंडां वालिआं नूं इक गल दी बेनती कीती सी सारिआं पंचायतां नूं भी सरपंच उह चुण के दिओ जिहड़े काम करन वाले ने अज थोड़ा जिहा साइड दिओ मेरा जी ਧੰਨਵਾਦ ਜੀ ਅੱਜ ਤੁਸੀਂ ਸਾਰੇ ਸਰਪੰਚ ਇੱਥੇ ਬੈਠੇ ਹੋ 137 ਦੇ ਤਕਰੀਬਨ ਆਪਣੇ ਪੰਚਾਇਤਾਂ ਨੇ ਜਿਹਦੇ 'ਚੋਂ 41 ਸਰਬਸੰਮਤੀ ਨਾਲ ਤੁਸੀਂ ਸਰਪੰਚ ਸਾਹਿਬ ਸਾਰੇ ਆਏ ਹੋਏ ਹੋ ਪਿੰਡ ਦੇ ਪੰਚ ਸਾਹਿਬਾਨ ਸਾਰੇ ਆਏ ਹੋਏ ਨੇ ਕਦੇ ਵੀ ਜੇ ਮੇਰੇ ਵੱਲੋਂ ਮੇਰੀ ਕਿਸੇ ਟੀਮ ਦੇ ਮੈਂਬਰ ਵੱਲੋਂ ਤੁਹਾਨੂੰ ਇਹ ਫੋਨ ਨਹੀਂ ਆਊਗਾ ਵੀ ਤੁਹਾਨੂੰ ਆਹ 50 ਲੱਖ ਦੀ ਗ੍ਰਾਂਟ ਆ ਰਹੀ ਹੈ ਇਹਦੇ 'ਚੋਂ ਇੰਨਾ ਪੈਸਾ ਸਾਡਾ ਹੈ ਸਾਰੇ ਦਾ ਸਾਰਾ ਪੈਸਾ ਤੁਸੀਂ ਪਿੰਡ 'ਤੇ ਲਾਉਣਾ ਜੀ ਮੈਨੂੰ ਪਿੰਡ ਬਦਲੇ ਹੋਏ ਚਾਹੀਦੇ ਹੈ ਤੁਹਾਡਾ ਨਾਮ ਹੋਣਾ ਚਾਹੀਦਾ ਤੁਹਾਡੀਆਂ 10 ਪੀੜ੍ਹੀਆਂ ਵੀ ਪਿੰਡ 'ਚ ਗੂੰਜਣ ਵੀ ਫਲਾਣਾ ਬੰਦਾ ਸਰਪੰਚ ਬਣਿਆ ਸੀ ਆਹ ਪਿੰਡ 'ਚ ਗਰਾਊਂਡ ਬਣਾ ਗਿਆ ਪਿੰਡ ਦੇ ਵਿੱਚ ਇਹਨੇ ਸਾਰਾ ਸੀਵਰੇਜ ਸਿਸਟਮ ਠੀਕ ਕੀਤਾ ਪਿੰਡ ਵਿੱਚ ਪਾਰਕ ਬਣਾਏ ਪਿੰਡ 'ਚ ਜਿੰਮ ਬਣਾਏ ਪਿੰਡ ਦੀਆਂ ਸੜਕਾਂ ਬਣਾਈਆਂ ਗਲੀਆਂ ਬਣਾਈਆਂ ਪਿੰਡ ਵਿੱਚ ਆਹ ਫਲਾਣਾ ਮਾਡਲ ਲਾਤਾ ਥਾਪਰ ਮਾਡਲ ਲਾਤਾ ਜੇ ਤੁਸੀਂ ਛੋਟੇ ਛੋਟੇ ਪਿੰਡ ਹੁੰਦੇ ਆ ਜੇ ਤੁਸੀਂ ਇਰਾਦਾ ਕਰਦੇ ਆ ਨਾ ਸਰਪੰਚਾਂ ਨੇ ਦੇਖੋ ਮੈਂ ਤੁਹਾਨੂੰ ਕਹਿ ਰਹੀ ਹਾਂ ਵੀ ਮੈਂ ਪੈਸਾ ਨਹੀਂ ਮੰਗਣਾ ਨਾ ਮੈਂ ਮੰਗਿਆ ਨਾ ਤੁਹਾਨੂੰ ਵੀਡੀਓ ਮੰਗੇ ਨਾ ਤੁਹਾਡੇ ਤੋਂ ਸੈਕਟਰੀ ਮੰਗੇ ਅਤੇ ਜੇ ਤੁਸੀਂ ਇਰਾਦਾ ਕਰ ਲਿਆ ਕਿ ਪੈਸਾ ਪਿੰਡਾਂ 'ਚ ਲਾਉਣਾ ਅਤੇ ਪਿੰਡਾਂ ਦੀ ਸ਼ਕਲ ਬਦਲਣ ਤੋਂ ਪਿੰਡਾਂ ਦੀ ਨਹਾਰ ਬਦਲਣ ਤੋਂ ਦੁਨੀਆ ਦੀ ਕੋਈ ਤਾਕਤ ਨਹੀਂ ਰੋਕ ਸਕਦੀ ਅਤੇ ਜੇ ਤੁਹਾਨੂੰ ਇਹੋ ਜਿਹੀ ਐਮ ਐਲ ਏ ਮਿਲੀ ਹੈ ਤਾਂ ਤੁਹਾਨੂੰ ਸਾਰੀਆਂ ਸਿਆਸਤਾਂ ਸਾਰੀਆਂ ਚੀਜ਼ਾਂ ਛੱਡ ਕੇ ਪਿੰਡਾਂ ਨੂੰ ਪਿੰਡ ਛੋਟਾ ਜਿਹਾ ਤਾਂ ਹੁੰਦਾ ਆਪਣਾ ਘਰ ਹੁੰਦਾ ਪਿੰਡ ਪਿੰਡ ਵਿੱਚ ਜਦੋਂ ਸਰਪੰਚ ਕੰਮ ਕਰੇ ਨਾ ਪੈਸਾ ਖਾਣ ਨਾਲ ਇੱਜ਼ਤ ਨਹੀਂ ਬਣਦੀ ਪਿੰਡ ਵਿੱਚ ਕੰਮ ਕਰਨ ਨਾਲ ਜਿਹੜੀਆਂ ਦੁਆਵਾਂ ਮਿਲਦੀਆਂ ਜਿਹੜੀ ਇੱਜ਼ਤ ਉਹਦੇ ਨਾਲ ਬਣਦੀ ਹੈ ਉਹ ਕਮਾਈ ਤੁਹਾਡੀਆਂ ਪੀੜ੍ਹੀਆਂ ਵੀ ਖਾਂਦੀਆਂ ਨੇ ਉਹ ਇੱਜ਼ਤ ਦਾ ਖੱਟਿਆ ਤੁਹਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਵੀ ਖਾਂਦੀਆਂ ਨੇ ਤੁਹਾਨੂੰ
ਰਾਤ ਨੂੰ ਨੀਂਦ ਇੰਨੀ ਸੋਹਣੀ ਆਉਣੀ ਨਾ ਵੀ ਅੱਜ ਫਲਾਣਾ ਪਿੰਡ ਤੋਂ ਨਾਲ ਵਾਲੇ ਪਿੰਡ ਤੋਂ ਜਾਂਦੇ ਵਾਲੇ ਦਾ ਗੱਲ ਕਹਿੰਦੇ ਵੀ ਸਾਡੇ ਪਿੰਡ ਵਰਗਾ ਸਰਪੰਚ ਕਿਸੇ ਦਾ ਨਹੀਂ। ਹਰ ਸਰਪੰਚ ਦੀ ਹਰ ਪੰਚ ਦੀ ਇਹ ਇੱਛਾ ਹੋਣੀ ਚਾਹੀਦੀ ਹੈ ਕਿ ਮੇਰਾ ਪਿੰਡ ਨਾਲ ਦੇ 10 ਪਿੰਡਾਂ 'ਚ ਸਭ ਤੋਂ ਸੋਹਣਾ ਹੋਵੇ। ਗਰਾਂਟਾਂ ਦੀ ਕਮੀ ਪਹਿਲਾਂ ਵੀ ਨਹੀਂ ਰਹੀ ਅਤੇ ਹੁਣ ਦੁੱਗਣੀ ਸਪੀਡ ਨਾਲ ਗਰਾਂਟਾਂ ਆਉਣਗੀਆਂ, ਪੈਸਾ ਆਊਗਾ। ਮੈਨੂੰ ਬਚਤ ਦਿਓ, ਮੈਨੂੰ ਵਾਅਦਾ ਦਿਓ ਕਿ ਮੈਂ ਪੈਸਾ ਮੰਗਣਾ ਨਹੀਂ ਅਤੇ ਤੁਸੀਂ ਸਾਰਾ ਪੈਸਾ ਲਾਉਣਾ ਪਿੰਡਾਂ 'ਚ। ਮੈਨੂੰ ਤੁਹਾਡਾ ਸਵਾਸ਼ਨ ਚਾਹੀਦਾ ਸਰਪੰਚਾਂ ਦਾ ਸਾਰਿਆਂ ਦਾ, ਮੈਂ ਕਮੀ ਨਹੀਂ ਛੱਡਣੀ। ਮੈਨੂੰ ਤੁਹਾਡੇ ਵੱਲੋਂ ਇਹ ਵਿਸ਼ਵਾਸ ਚਾਹੀਦਾ ਵੀ ਪੂਰੀ ਮਿਹਨਤ ਦੇ ਨਾਲ ਆਪਣੇ ਪਿੰਡਾਂ ਦੀ ਨੁਹਾਰ ਬਦਲੋਗੇ। ਪੰਜਾਬ ਪਿੰਡਾਂ 'ਚ ਵੱਸਦਾ ਅਤੇ ਜੇ ਅਸੀਂ ਨੌਜਵਾਨ ਜੀ, ਮੇਰੇ ਬਜ਼ੁਰਗ ਬੈਠੇ ਨੇ, ਮੇਰੇ ਭਰਾ ਬੈਠੇ, ਮੇਰੀਆਂ ਮਾਵਾਂ ਬੈਠੀਆਂ, ਅਸੀਂ ਨੌਜਵਾਨ ਸਿਆਸਤ 'ਚ ਸਿਰਫ ਇਸ ਲਈ ਆਏ ਹਾਂ ਵੀ ਸਿਸਟਮ ਬਦਲਣਾ ਹੈ। ਕੋਈ ਕਮੀ ਨਹੀਂ ਜੀ ਜ਼ਿੰਦਗੀ 'ਚ, ਸਾਰਾ ਦਿਨ ਮਿਹਨਤ ਕਰਨੀ ਪੈਂਦੀ ਹੈ, ਸਾਰਾ ਦਿਨ ਰਾਤਾਂ ਦੀ ਨੀਂਦ ਗਵਾਉਣੀ ਪੈਂਦੀ ਹੈ। ਕਿਸੇ ਟਾਈਮ ਇਹ ਨਹੀਂ ਪਤਾ ਕੌਣ ਤੁਹਾਡੇ ਬਾਰੇ ਕੀ ਕਹਿੰਦੇ। ਅਸੀਂ ਨੌਜਵਾਨ ਇਸ ਲਈ ਆਏ ਹਾਂ ਵੀ ਪੰਜਾਬ ਨੂੰ ਬਦਲਣਾ ਹੈ, ਪੰਜਾਬ ਦਾ ਸਿਸਟਮ ਬਦਲਣਾ ਹੈ। ਸਰਪੰਚਾਂ ਦੇ ਨਾਲ ਨਾਲ ਇਹ ਤਾਂ ਠੀਕ ਚੱਲਣਗੇ ਕਿਉਂਕਿ ਇਹਨਾਂ ਦਾ ਪਿੰਡ, ਇਹਨਾਂ ਦੀ ਮਿੱਟੀ, ਇਹਨਾਂ ਦਾ ਜਨਮ ਹੋਇਆ ਉੱਥੇ, ਇਹ ਤਾਂ ਚੱਲਣਗੇ। ਜਦੋਂ ਐਮ ਐਲ ਏ ਨੇ ਪੈਸਾ ਖਾਣਾ ਬੰਦ ਕਰਤਾ, ਇਹ ਤਾਂ ਕੰਮ ਕਰਨਗੇ ਕਰਨਗੇ। ਮੈਂ ਐਸ ਡੀ ਐਮ ਸਾਹਿਬ ਤੁਹਾਨੂੰ, ਮੈਂ ਬੀ ਡੀ ਓ ਸਾਹਿਬ ਤੁਹਾਨੂੰ, ਮੈਂ ਸੈਕਟਰੀਆਂ ਨੂੰ ਬੇਨਤੀ ਕਰਦੀ ਹਾਂ ਵੀ ਮੇਰਾ ਸਾਥ ਦਿਓ ਗਰਾਂਟਾਂ ਲਿਆਉਣ 'ਚ ਅਤੇ ਪਿੰਡਾਂ ਦਾ ਵਿਕਾਸ ਕਰਨ ਦੇ ਵਿੱਚ। ਜੇ ਤੁਹਾਡੀ ਵੀ ਇੱਕ ਪੂਰਾ ਟੀਮ ਵਰਕ ਹੋ ਗਏ, ਜੇ ਐਮ ਐਲ ਏ, ਬੀ ਡੀ ਓ, ਸੈਕਟਰੀ ਅਤੇ ਸਰਪੰਚ ਆਪਣੀ ਆਈ 'ਤੇ ਆ ਜਾਣ, ਇੱਕੋ ਲੈਨ 'ਚ ਕੰਮ ਕਰਨ ਵੀ ਪਿੰਡਾਂ ਦੇ ਵਿੱਚ ਹੁਣ ਵਿਕਾਸ ਕਰਾਉਣਾ ਹੈ, ਤਾਂ ਕੋਈ ਦੁਨੀਆ ਦੀ ਤਾਕਤ ਉਹਨਾਂ ਪਿੰਡਾਂ ਨੂੰ ਸਵਰਗ ਬਣਨ ਤੋਂ ਨਹੀਂ ਰੋਕ ਸਕਦੀ। ਮੇਰੇ ਨਾਲ ਸਹਿਮਤ ਹੋ ਜੀ ਤੁਸੀਂ? ਮੈਨੂੰ ਇੱਕ ਗੱਲ ਤੁਸੀਂ ਯਕੀਨ ਰੱਖਿਓ, ਮੈਨੂੰ ਇੱਕ ਗੱਲ ਦੱਸਿਓ, ਤੁਸੀਂ ਉਮਰਾਂ ਕਈਆਂ ਨੇ ਲੰਘਾਈਆਂ ਨੇ ਵਿੱਚ, ਮੇਰੇ ਬਜ਼ੁਰਗ ਬੈਠੇ ਨੇ ਤਕਰੀਬਨ 70-70 ਸਾਲ ਜ਼ਿੰਦਗੀ ਦੇ ਲੰਘਾਏ, ਕੀ ਕਦੇ ਵੀ ਕਿਸੇ ਐਮ ਐਲ ਏ ਨੇ ਗੱਲਾਂ ਕਹੀਆਂ ਨੇ? ਤੁਹਾਡੇ ਨਾਲ ਮੈਂ ਡੇਲੀ ਵਰਤਣਾ, ਤੁਹਾਡੇ ਪਿੰਡਾਂ 'ਚ ਆਉਣਾ। ਜੇ ਮੈਂ ਦਿਲੋਂ ਕਹਿ ਰਹੀ ਹਾਂ ਤਾਂ ਹੀ ਇੱਥੋਂ ਸਟੇਜ ਤੋਂ ਖੜ੍ਹ ਕੇ ਕਹਿ ਰਹੀ ਹਾਂ ਕਿ ਕਿਸੇ ਨੇ ਕਹੀਆਂ ਨੇ। ਮੈਨੂੰ ਤਾਂ ਇਹ ਵੀ ਨਹੀਂ ਫਰਕ ਪੈਂਦਾ ਕਿਹੜਾ ਪਹਿਲਾਂ ਕਿਹੜੀ ਪਾਰਟੀ ਦਾ ਸੀ। ਮੇਰਾ ਇੱਕ ਹੀ ਮਕਸਦ ਹੈ, ਤੁਸੀਂ ਪਿੰਡਾਂ ਵਿੱਚ ਹੁਣ ਕੰਮ ਕਰੋ। ਮੇਰਾ ਇੱਕ ਹੀ ਮਕਸਦ ਆ, ਜਿਹੜਾ ਵੀ ਸਰਪੰਚ ਕੰਮ ਕਰਨ ਵਾਲਾ ਉਹ ਸਾਡਾ ਹੈ, ਉਹ ਮੇਰੀ ਟੀਮ ਦਾ ਹਿੱਸਾ ਹੈ, ਮੇਰੀਆਂ ਬਾਹਾਂ ਤੁਸੀਂ। ਮੈਂ ਤੁਹਾਨੂੰ ਗਰਾਂਟਾਂ ਦੇ ਸਕਦੀ ਹਾਂ, ਮੈਂ ਇਸ ਗੱਲ ਦੀ ਤਸੱਲੀ ਕਰਾ ਸਕਦੀ ਹਾਂ ਵੀ ਮੈਂ 1 ਰੁਪਿਆ ਕਦੇ ਕਿਸੇ ਤੋਂ ਮੰਗੂੰਗੀ ਨਹੀਂ, ਨਾ ਠੇਕੇਦਾਰ ਤੋਂ, ਨਾ ਬੀ ਡੀ ਓ ਤੋਂ। ਫਿਰ ਤੁਸੀਂ ਜੇ ਕੰਮ ਕਰਨ ਦੇ ਵਿੱਚ ਮੇਰਾ ਸਾਥ ਦਿਓਗੇ ਤਾਂ ਮੈਂ ਨਾ ਪੈਸੇ ਦੀ ਕਮੀ ਛੱਡਣੀ ਹੈ, ਨਾ ਗਰਾਂਟਾਂ ਦੀ ਕਮੀ ਛੱਡਣੀ ਹੈ। ਅਤੇ ਜਦੋਂ ਨੀਤ ਹੋਵੇ ਫਿਰ ਨੀਤੀਆਂ ਵੀ ਬਣਦੀਆਂ, ਫਿਰ ਕੰਮ ਵੀ ਹੁੰਦੇ ਨੇ। ਪਿੰਡਾਂ ਵਾਲਿਆਂ ਨੇ ਤੁਹਾਨੂੰ ਦੁਆਵਾਂ ਵੀ ਦੇਣੀਆਂ, ਉਹਨਾਂ ਨੇ ਸਾਥ ਵੀ ਦੇਣਾ। ਸੋ ਜਿੰਨੇ ਲੋਕ ਤੁਸੀਂ ਇੱਥੇ ਆਏ ਹੋਏ ਹੋ, ਮੈਂ ਧੰਨਵਾਦ ਕਰਦੀ ਹਾਂ ਕਿ ਤੁਸੀਂ ਪੰਚਾਇਤਾਂ ਨੇ, ਗ੍ਰਾਮ ਸਭਾਵਾਂ ਨੇ 41 ਪਿੰਡਾਂ ਵਿੱਚ ਸਰਬਸੰਮਤੀ ਨਾਲ ਸਰਪੰਚ ਚੁਣੇ ਨੇ। ਸਰਪੰਚ ਸਾਹਿਬਾਨਾਂ ਨੂੰ, ਉਹਨਾਂ ਦੇ ਪਰਿਵਾਰਾਂ ਨੂੰ, ਉਹਨਾਂ ਪਿੰਡ ਵਾਲਿਆਂ ਨੂੰ ਬਹੁਤ ਬਹੁਤ ਵਧਾਈਆਂ ਨੇ ਜੀ। ਬਹੁਤ ਵੱਡੀ ਗੱਲ ਹੁੰਦੀ ਹੈ, ਜਿੰਨੀ ਟੌਰ ਸਰਪੰਚ ਦੀ ਹੁੰਦੀ ਹੈ ਨਾ ਜੀ, ਸਰਪੰਚ ਸਾਹਿਬ ਬਣਾਉਣ ਦੇ ਵਿੱਚ ਹੁੰਦੀ ਹੈ ਅਤੇ ਨਾਲ ਕੰਮ ਵੀ ਹੁਣ ਤੁਸੀਂ ਜੋੜ ਲਏ, ਬੜੀ ਵੱਡੀ ਗੱਲ ਹੁੰਦੀ ਹੈ। ਪਿੰਡ ਹੀ ਹੁੰਦਾ ਛੋਟਾ ਜਿਹਾ, ਉੱਥੇ ਜੋ ਮਰਜ਼ੀ ਕਰੀਓ, ਬੂਟੇ ਲਾਈ ਜਾਓ, ਪਾਰਕ ਬਣਾ ਲਓ, ਗਰਾਊਂਡ ਬਣਾ ਲਓ, ਤੁਹਾਨੂੰ ਲੱਗਣਾ ਚਾਹੀਦਾ ਵੀ ਪਿੰਡ ਮੇਰਾ ਘਰ ਹੈ, ਮੇਰਾ ਪਿੰਡ ਸਭ ਤੋਂ ਸੋਹਣਾ। ਇਹ ਜਿਹੜਾ ਕਨਸੈਪਟ ਹੋਇਆ ਅਤੇ ਜਿਹੜੇ ਸਰਪੰਚਾਂ ਦੀ ਪਰਫੋਰਮੈਂਸ ਬਹੁਤ ਜ਼ਿਆਦਾ ਸੋਹਣੀ ਹੋਈ, ਅਸੀਂ ਉਹਨਾਂ ਨੂੰ ਸਨਮਾਨਿਤ ਵੀ ਕਰਾਂਗੇ, ਉਹਨਾਂ ਲਈ ਅਵਾਰਡਸ ਵੀ ਹੋਣਗੇ, ਸਪੈਸ਼ਲ ਗ੍ਰਾਂਟਾਂ ਵੀ ਹੋਣਗੀਆਂ, ਉਹਨਾਂ ਦਾ ਜਿਹੜਾ ਸਾਰੇ ਪੰਜਾਬ ਦੇ ਵਿੱਚ ਉਹਨਾਂ ਨੂੰ ਦਿਖਾਇਆ ਜਾਊਗਾ। ਅਤੇ ਮੈਨੂੰ ਪੂਰੀ ਉਮੀਦ ਹੈ ਵੀ ਤੁਸੀਂ ਪੂਰੀ ਸਪਿਰਿਟ ਦੇ ਨਾਲ, ਭਾਵਨਾ ਦੇ ਨਾਲ, ਜਿਸ ਤਰੀਕੇ ਲੋਕਾਂ ਨੇ ਤੁਹਾਨੂੰ ਬਿਨਾਂ ਵੋਟਾਂ ਤੋਂ ਚੁਣਿਆ ਹੈ ਅਤੇ ਜਿਹੜੀਆਂ ਵੋਟਾਂ ਹਾਲੇ ਪੈਣੀਆਂ ਵੀ ਹੈ, ਮੈਂ ਪਿੰਡਾਂ ਵਾਲਿਆਂ ਨੂੰ ਬੇਨਤੀ ਕਰੂੰਗੀ ਕਿ ਦਾਰੂ ਦੀਆਂ ਬੋਤਲਾਂ ਉੱਤੇ ਸਰਪੰਚ ਨਾ ਚੁਣਿਓ, ਜਿਹੜੇ ਪੈਸੇ ਦੇਣ ਉਹਨਾਂ 'ਤੇ ਸਰਪੰਚ ਨਾ ਚੁਣਿਓ। ਸਰਪੰਚ ਚੁਣਦੇ ਨੇ ਜਿਹੜੇ ਕੰਮ ਕਰਨ ਵਾਲੇ ਹੋਣ, ਜਿਨ੍ਹਾਂ ਨੂੰ ਪਿੰਡ ਨਾਲ ਪਿਆਰ ਹੈ, ਜਿਹੜੇ ਦਿਨ ਰਾਤ ਮਿਹਨਤ ਕਰ ਸਕਦੇ ਨੇ, ਜਾ ਕੇ ਅਫਸਰਾਂ ਦੇ ਗੇੜੇ ਵੀ ਮਾਰ ਸਕਦੇ ਨੇ, ਉਹਨਾਂ ਤੋਂ ਕੰਮ ਜਿਨ੍ਹਾਂ ਨੂੰ ਕਰਵਾਉਣਾ ਆਉਂਦਾ। ਸੋ ਕਹਿੰਦੇ ਹੁੰਦੇ ਵੀ ਆਹ ਫਲਾਣਾ ਬੰਦਾ ਤਾਂ ਚੁਣ ਲਿਆ ਜੀ, ਇੱਦਾਂ ਸੀ ਆ ਉਦਾਂ ਸੀ, ਕੰਮ ਬਸ ਇੱਕ ਜਿਹਨੂੰ ਵਿਕਾਸ ਕਰਾਉਣ ਦੀ ਭਾਵਨਾ ਹੈ, ਸਰਪੰਚ ਉਹ ਹੋਣਾ ਚਾਹੀਦਾ ਜਿਹਨੂੰ ਕੰਮ ਕਰਨ ਦੀ ਲਗਨ ਹੈ। ਅਤੇ ਮੇਰੇ
जेडे घर की चार दीवारी है हमेशा ताडे लई खुली है। अगे आपा वन टू वन मिलते गिलते रहेंगे, पिंडां दे प्लैन बनाते रहेंगे, देखो पिंडां च कीड़ी चीज़ की लोड़ है। सो हुण वॉर लैवल उत्ते असी ग्राउंड ते निकल जाणा है, की मुश्किलां ने मैनूं दसणियां ने, ऐसी कोई मुश्किल नहीं जिहड़ी मैं तुहाडी पूरी करके नहीं देणी, किसी चीज़ की कोई घाट नहीं हैगी।